ਲਓ ਜੀ, ਅੱਜ ਆਪਾਂ ਮਿੰਨੀ ਵਲੌਗ ਸ਼ੁਰੂ ਕਰ ਲਿਆ ਹੈ ਤੇ ਅੱਜ ਆਪਾਂ ਚੱਲੇ ਹਾਂ ਜੀ ਕਿਤੇ ਜ਼ਰੂਰੀ ਕੰਮ ਤੇ ਤੁਹਾਨੂੰ ਅੱਗੇ ਵੀ ਪਤਾ ਲੱਗ ਜਾਏਗਾ। ਨਾਲ ਮੇਰਾ ਇਹ ਮਲੰਗ ਵੀਰ ਚੱਲਿਆ ਹੈ ਜਿਹੜਾ ਮੇਰਾ ਸਾਥ ਨਿਭਾਏਗਾ ਲਾਸਟ ਤੱਕ, ਐਂਡ ਤੱਕ ਜਾਂਦੇ। ਚਲੋ ਜੀ ਆਪਾਂ ਗੱਡੀ ਵਿੱਚ ਬੈਗ ਬੁਗ ਲਿਆ, ਰੱਖ ਤੇ ਤਿਆਰੀ ਕਰ ਲਈਏ, ਫੋਨ ਫੋਨ ਚਾਰਜ ਨੇ ਤੇ ਗੱਡੀ ਵਿੱਚ ਆਪਾਂ ਹੁਣ ਬਹਿ ਚੁੱਕੇ ਹਾਂ ਤੇ ਗੱਡੀ ਹੋ ਗਈ ਸਟਾਰਟ। ਪੀ ਪੀ ਤੋਂ ਆਪਾਂ ਆ ਗਏ ਜੀ ਗੇੜੀ ਲਾਉਣ ਆਈ ਗਏ, ਚੁੱਕ ਚੁੱਕ ਚਾਹ ਚੂ ਪੀਨੇ, ਪਰ ਇੱਥੇ ਗੋਭੀਆਂ ਗੋਭੀਆਂ ਵੇਖਣ ਨੂੰ ਮਿਲੀਆਂ, ਗਾਜਰਾਂ ਗੁਜਰਾਂ ਪਿੱਠੀਆਂ ਸਿੱਧੀਆਂ ਲੱਗੀਆਂ ਹੋਈਆਂ ਨੇ ਤੇ ਚਾਹ ਸਾਨੂੰ ਫੇਰ ਨਹੀਂ ਮਿਲੀ। ਤਿਉਹਾਰ ਦਾ ਮੂੰਹ ਵੇਖ ਕੇ ਸਾਨੂੰ ਵਾਪਸੀ ਜਾਣੇ ਹੁੰਦੇ ਹੋਏ ਬਿਨਾਂ ਚਾਹ ਮਿੰਦੇ ਤੇ ਰਸਤੇ ਵਿੱਚ ਬੜੀ ਜ਼ਬਰਦਸਤ ਉਹ ਚੀਜ਼ ਮਿਲ ਗਈ ਤੇ ਆਪਾਂ ਸੰਤਰੇ ਖਾ ਲਏ, ਸੰਤਰੇ ਉਹ ਹੋਏ ਫਾੜੀਆਂ ਰਸ ਭਰੀਆਂ ਖਾਂਦੇ ਹੋਏ ਤੇ ਆਪਾਂ ਬਾਈ ਹੁਣਾਂ ਦੇ ਪਹੁੰਚੇ ਦੁਕਾਨ ਤੇ ਵੀਰ ਹੋਣਾ ਸਨਮਾਨ ਕੀਤਾ ਚੰਗੀ ਤਰ੍ਹਾਂ ਤੇ ਉਹ ਕੋਲਡ ਡਰਿੰਕ ਵੀ ਆ ਗਈ ਹੈ ਜੀ ਤੇ ਟੈਟੂ ਸਟੂਡੀਓ ਬਹੁਤ ਚੰਗਾ ਬਣਿਆ ਹੋਇਆ ਹੈ ਤੇ ਬਾਈ ਹੁਣੇ ਡਿਜ਼ਾਇਨ ਚੈੱਕ ਕਰਾਉਂਦੇ ਤੇ ਹੁਣ ਵਾਰੀ ਆ ਗਈ ਛਾਪੇ ਦੀ, ਛਾਪਾ ਲੱਗ ਰਿਹਾ ਉਹਦੇ ਕੋਲ ਸੋਹਣਾ ਲੱਗ ਰਿਹਾ, ਵੈਸੇ ਚੀਜ਼ ਵਧੀਆ ਬਣੂਗੀ। ਤਿਆਰੀ ਹੋ ਚੁੱਕੀ ਹੈ ਵੀ ਟੈਟੂ ਦੀ, ਟੈਟੂ ਚੱਲ ਪਏ ਕੰਮ ਤੇ ਡਿਜ਼ਾਇਨ ਬਣ ਰਹੇ ਨੇ ਬੜੇ, ਪਰ ਦਰਦ ਤੇ ਬਹੁਤ ਹੋਏ ਹੋਏ ਤੇ ਬਹੁਤ ਔਖਾ ਹੋ ਰਿਹਾ ਕੰਮ, ਜਾਨ ਨਿਕਲਦੀ ਜਾਂਦੀ ਹੈ ਪਰ ਚਲੋ ਦਰਦ ਤੋਂ ਬਾਅਦ ਆਖਰੀ ਸਫਲਤਾ ਨਾਲ ਟੈਟੂ ਤੇ ਬਹੁਤ ਸੋਹਣਾ ਬਣ ਗਿਆ ਹੈ, ਬੜੀ ਚੀਜ਼ ਵਧੀਆ ਬਣਾਤੀ ਨੇ ਬੜੇ ਚੰਗੇ। ਹੁਣ ਇਹਨੂੰ ਲਪੇਟਾ ਜਿਹਾ ਪਾ ਲਈਏ ਤੇ ਇਹਦੀ ਰਾਖੀ ਵੀ ਕਰਨੀ ਪੈਣੀ ਕਿਉਂਕਿ ਥੱਲੇ ਰਾਖੀ ਲਈ ਸਿਕਿਉਰਿਟੀ ਗਾਰਡ ਲਾਇਆ ਟੈਟੂ ਥੱਲੇ, ਫਿਰ ਵੀ ਟੇਪ ਦੀ ਤੇ ਲਬੋੜ ਹੈ ਪਰ ਓਕੇ ਹੋ ਗਿਆ ਕੰਮ। ਲਓ ਜੀ ਸਿਰਾ ਦੀ ਚੀਜ਼ ਬਣ ਗਈ ਹੈ, ਬੜੀ ਜ਼ਬਰਦਸਤ ਘੈਂਟ, ਉਹ ਘੈਂਟ ਕੰਮ ਹੋ ਗਿਆ ਤੇ ਰਾਤ ਦੇ ਵੱਜ ਗਏ ਨੇ ਮੇਰਾ ਵੀਰੇ 12-1 ਵੱਜ ਗਿਆ ਤੇ ਹੁਣ ਵਾਪਸੀ ਕਰਦੇ ਆ, ਠੰਡ ਦਾ ਬਹੁਤ ਜ਼ਿਆਦਾ ਸਮਾਂ ਹੋ ਗਿਆ, ਬਾਂਹ ਵੀ ਸੁੰਨ ਪੈ ਰਹੀ ਹੈ। ਜਿੱਥੇ ਟੈਟੂ ਬਣ ਗਿਆ ਆ ਤੇ ਤੁਸੀਂ ਇਹਨੂੰ ਪਿਆਰ ਦਿਓ ਤੇ ਕਮੈਂਟ ਸ਼ੇਅਰ ਕਰਿਓ, ਕਿੱਦਾਂ ਦਾ ਲੱਗਾ ਟੈਟੂ ਦੱਸਿਓ।